ਨਾਲੇ ਹੋਰ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਕੱਲ ਕੈਪਟਨ ਦੇਖਿਆ ਤੋਤੇ ਰੰਗੀ ਬੰਨੀ ਫਿਰਦਾ ਸੀ। ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਵਾਲੀ ਗੂੰਜ ਸੁਣ ਕੇ, ਪਤਾ ਨਹੀਂ ਕਿੱਧਰ ਫਿਰਦੇ ਆਏ। ਵੀ ਬਸ ਕਰ ਯਾਰ, ਉਹ ਤੇਰੇ ਹੀ ਮਾਂਜੇ ਹੋਏ ਆ ਭਰਾਵਾ, ਰਹਿਣ ਦੇ। ਇਹ ਉਂਗਲਾਂ ਲਾਉਣ ਵਾਲੇ ਜਿਹੜੇ ਨਾ, ਉਹ ਤੁਹਾਡੇ ਪਿੰਡਾਂ 'ਚ ਵੀ ਹੋਣਗੇ। ਐਂ ਨਹੀਂ ਹੋਊਗਾ, ਐਂ ਹੋਊਗਾ, ਉਹਨਾਂ ਤੋਂ ਬਚਿਓ। ਉਂਗਲ ਲਾਉਣ ਵਾਲਾ ਤਾਂ ਤੁਰ ਜਾਂਦਾ ਵੀਰੋ, ਝਗੜੇ ਤਾਂ ਆਪ ਹੀ ਨਿਪਟਣੇ ਪੈਂਦੇ ਆ ਮੁੜ ਕੇ, ਉਹਨਾਂ ਦੇ ਮਗਰ ਨਾ ਲੱਗ ਜਾਓ। ਬਸ ਮੈਂ ਇਹੀ ਬੇਨਤੀ ਕਰਦਾ, ਇਹ ਸਾਰੇ ਉਹੀ ਨੇ। ਪਹਿਲਾਂ ਤਾਂ ਕਦੇ ਖੰਨੇ ਵਾਲੀ ਮੰਡੀ 'ਚ ਗਿਆ ਨਹੀਂ, ਹੁਣ ਮੰਡੀਆਂ ਯਾਦ ਆ ਗਈਆਂ। ਨਾਲੇ ਹੋਰ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਕੱਲ੍ਹ ਕੈਪਟਨ ਦੇਖਿਆ ਤੋਤੇ ਰੰਗੀ ਬੰਨੀ ਫਿਰਦਾ ਸੀ। ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਵਾਲੀ ਗੂੰਜ ਸੁਣ ਕੇ, ਪਤਾ ਨਹੀਂ ਕਿੱਧਰ ਫਿਰਦੇ ਆਏ। ਵੀ ਬਸ ਕਰ ਯਾਰ, ਉਹ ਤੇਰੇ ਹੀ ਮਾਂਜੇ ਹੋਏ ਆ ਭਰਾਵਾ, ਰਹਿਣ ਦੇ। ਇਹ ਉਂਗਲਾਂ ਲਾਉਣ ਵਾਲੇ ਜਿਹੜੇ ਨਾ, ਉਹ ਤੁਹਾਡੇ ਪਿੰਡਾਂ 'ਚ ਵੀ ਹੋਣਗੇ। ਐਂ ਨਹੀਂ ਹੋਊਗਾ, ਐਂ ਹੋਊਗਾ, ਉਹਨਾਂ ਤੋਂ ਬਚਿਓ। ਉਂਗਲ ਲਾਉਣ ਵਾਲਾ ਤਾਂ ਤੁਰ ਜਾਂਦਾ ਵੀਰੋ, ਝਗੜੇ ਤਾਂ ਆਪ ਹੀ ਨਿਪਟਣੇ ਪੈਂਦੇ ਆ ਮੁੜ ਕੇ, ਉਹਨਾਂ ਦੇ ਮਗਰ ਨਾ ਲੱਗ ਜਾਓ। ਬਸ ਮੈਂ ਇਹੀ ਬੇਨਤੀ ਕਰਦਾ, ਇਹ ਸਾਰੇ ਉਹੀ ਨੇ। ਪਹਿਲਾਂ ਤਾਂ ਕਦੇ ਖੰਨੇ ਵਾਲੀ ਮੰਡੀ 'ਚ ਗਿਆ ਨਹੀਂ, ਹੁਣ ਮੰਡੀਆਂ ਯਾਦ ਆ ਗਈਆਂ। ਨਾਲੇ ਹੋਰ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਕੱਲ੍ਹ ਕੈਪਟਨ ਦੇਖਿਆ ਤੋਤੇ ਰੰਗੀ ਬੰਨੀ ਫਿਰਦਾ ਸੀ। ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਵਾਲੀ ਗੂੰਜ ਸੁਣ ਕੇ, ਪਤਾ ਨਹੀਂ ਕਿੱਧਰ ਫਿਰਦੇ ਆਏ। ਵੀ ਬਸ ਕਰ ਯਾਰ, ਉਹ ਤੇਰੇ ਹੀ ਮਾਂਜੇ ਹੋਏ ਆ ਭਰਾਵਾ, ਰਹਿਣ ਦੇ। ਇਹ ਉਂਗਲਾਂ ਲਾਉਣ ਵਾਲੇ ਜਿਹੜੇ ਨਾ, ਉਹ ਤੁਹਾਡੇ ਪਿੰਡਾਂ 'ਚ ਵੀ ਹੋਣਗੇ। ਐਂ ਨਹੀਂ ਹੋਊਗਾ, ਐਂ ਹੋਊਗਾ, ਉਹਨਾਂ ਤੋਂ ਬਚਿਓ। ਉਂਗਲ ਲਾਉਣ ਵਾਲਾ ਤਾਂ ਤੁਰ ਜਾਂਦਾ ਵੀਰੋ, ਝਗੜੇ ਤਾਂ ਆਪ ਹੀ ਨਿਪਟਣੇ ਪੈਂਦੇ ਆ ਮੁੜ ਕੇ, ਉਹਨਾਂ ਦੇ ਮਗਰ ਨਾ ਲੱਗ ਜਾਓ। ਬਸ ਮੈਂ ਇਹੀ ਬੇਨਤੀ ਕਰਦਾ, ਇਹ ਸਾਰੇ ਉਹੀ ਨੇ। ਪਹਿਲਾਂ ਤਾਂ ਕਦੇ ਖੰਨੇ ਵਾਲੀ ਮੰਡੀ 'ਚ ਗਿਆ ਨਹੀਂ, ਹੁਣ ਮੰਡੀਆਂ ਯਾਦ ਆ ਗਈਆਂ।